प्रकट सिंह जी जो अज वीडियो वायरल हो रही है तो वह वीडियो शायद तुहाडे को भी पहुँच गई है, तो लखबीर सिंह उहदे विच तुहाडा नाम तुहाडा जिक्र कर रहा वा तो 30-30 हज़ार रुपए की गल भी कर रहा, की कहना चाहते जी? जी 30 हज़ार रुपये की गल ये टीटे को पता होगा, जो बंद दिता होगा उन्होंने पता होगा। हाँ जी, ये मंडी आता पहले स्टीमी भी थोड़ा चिर रहा, मुड़के आते ही उ अपने चबाल जाना, इन्हें भैन अपने रुपये भी 50 लै गए, मैं चबाल मंडी जा खतरा जितना वायरल हो रहा नंबर मेरा सीधा ही आंदा, लोगों ने तो यही कहना कि यही बंदा। सिंधु बार्डर उपर लखबीर सिंह की जो हत्या की गई तो उस दे नाल देश पूरे देश दे विच जड़ा वेखण नूं मिलिया कि एक हत्याकार दे हाथ वड्डे गए, पैर वड्डिया गया, तो पूरी तरह दहशत का जड़ा माहौल बनिया, और वेखण नूं मिलिया कि सिंधु बार्डर के उपर किसानां दा मोर्चा भी लगा होया है कि मोर्चे नूं ना कि ढाल आई जा सके। तो उस दे नाल नाल असीं जिस तरह अज उहदे पिंड भी पहुंचे चीमा कला, तो उसके पिता जी ने भी दस्या कि मेरे जिहड़े बेटे की मौत हुई है उसका पूरी जांच होनी चाहिए, जो सिट रिपोर्ट बिठाई गई है उस सिट रिपोर्ट में चाहिए कि पूरी तरह की जांच की जाए कि आखिरकार सिंधु बॉर्डर के उपर जो मेरा बेटा लखबीर सिंह किस तरह पहुँच गया। होर तो होर जो जो संस्कार किया गया तो उन्हें संस्कार के वेले भी उन्हें नाल पिंड वासी नहीं तुरे, बल्कि कल्ले परिवार ही गए उनका संस्कार किया, पर हुण वेखण नूं मिलिया कि उन्हें फुल तक नहीं तारे दिते जान दिते गए और ना ही पाठ रखिया जान दिता गया है, क्योंकि धमकी बहुत जारी उन्होंने परिवार को मिली है। सो उत्थे जो अज वीडियो वायरल हुई जिता कि लखबीर सिंह वीडियो वायरल हो रही बोल रहा है नंबर ते नाम साढ़े नाल हुण मौजूद ने, तुसीं देख सकते जो तस्वीर जरिए कि ये ने प्रगट सिंह और इन्हों का ही नंबर, असी उन्होंने पिंड हवेलियां विच पहुंचे हाँ तो गल असी उन्होंने करांगे। की नाम जी तुहाडा? मेरा प्रगट सिंह जी। प्रगट सिंह जी जो अज वीडियो वायरल हो रही है तो वह वीडियो शायद तुहाडे को भी पहुँच गई है, तो लखबीर सिंह उहदे विच तुहाडा नाम तुहाडा जिक्र कर रहा वा तो 30-30 हज़ार रुपए की गल भी कर रहा, की कहना चाहते जो? ये मैं सर जी यही कहना चाहना कि मेरा ये कोई तर्क नहीं, यही कि मेरे पट्ठे पाँदा है, पट्ठे पाँदा ही तो 10 दिन हो गए, कहता मैं चले जाना हूँ मंडी सीजा लाना, तो चले गया मेरे तो 10 दिन पहला, तो आज 30 हज़ार रुपये की गल ये टीटे को पता होगा, जो बंद ने दिता होगा उन्होंने पता होगा। हाँ जी, ये मंडी आता पहले स्टीमी भी थोड़ा चिर रहा, मुड़के आते ही उ अपने चबाल जाना, इन्हें भैन अपने रुपये भी 50 लै गए, मैं चबाल मंडी जाना, उतों इन्हू किसी बंद ने खड़िया आया। हाँ जी, इन्हें हम पता कि बंद ने खड़िया, ये तुम लगता कि जो लखबीर सिंह इतों किसी ने खड़िया वा तो उन्ने पिंड उतो खड़िया तो लै गए उत्तर सिंघू बॉर्डर पहुँच गए, कि तुम्हें लगता कि वह कला जा सकता सी? नहीं जी, वह कला नहीं जा सकता, क्योंकि 50 रुपया का तुम पता चबाल ही महा आन जान हों, दिल्ली से 500 किलोमीटर दूर है, दिल्ली वो कितों जा सकता है, उन्होंने कहने खड़िया पच्चा दे गए लालच दे गए कोई लै गया, पर तुहाडा नाम लै रहा तुहाडा जिक्र कर रहा? हाँ जी, मेरा नंबर वो लैन दिया, क्योंकि वो अपनी भैन भी फोन लाता है इतों मेरे फोन तो, उसकी भैन भी मैंने फोन करती होंगी जो कभी उन्होंने टीटे गल करनी होंगी वेले को वेले, आंदी वीर जी मेरी गल करायो टीटे, तो तद करके नंबर उन्होंने मेरा याद ही, वो घर भी मेरा नंबर लिखा उन्हें अपने, कि उसे कंध दत्या नंबर लिखा तुहाडा, तो वो गल इतने रिंदा जी रहा 4 महीने लाए उन्हें, तो फिर नंबर तो गलबात करता है। ਤੁਹਾਡਾ ਨੰਬਰ ਹੀ ਕਿਉਂ ਜਦੋਂ ਕੁੱਟਮਾਰ ਜਦੋਂ ਹੋ ਰਹੀ ਤੁਹਾਡਾ ਨੰਬਰ ਕਿਉਂ ਯਾਦ ਰਿਹਾ, ਤੁਹਾਡਾ ਨਾਂ ਕਿਉਂ ਯਾਦ ਰਿਹਾ? ਪਤਾ ਨਹੀਂ ਜੀ ਇਹ ਕਿਉਂ ਚੱਕੀ ਚੱਕਰ, ਜਦ ਮੇਰੇ ਨਾਲ ਹੜ ਕੇ ਗਿਆ, ਜਦ ਉਹਨੇ ਇਹ ਗੱਲ ਕਹੀ ਹੋਗੀ ਕਿ ਇਹ ਬੰਦੇ ਨੂੰ ਮੈਂ ਪੱਠੇ ਪਾਉਣਾ, ਤੁਸੀਂ ਇਹਦੇ ਨਾਲ ਗੱਲ ਕਰ ਲਓ, ਅਤੇ ਤਦ ਕਰਕੇ ਉਹ ਵੀਡੀਓ ਉਹ ਤਾਂ ਆਈ ਨਹੀਂ, ਸਿਰਫ ਨੰਬਰ ਦੀ ਆਈ ਵੀਡੀਓ, ਕਿਉਂਕਿ ਮੇਰੇ ਤੋਂ ਪੱਠੇ ਪਾਉਂਦਾ ਹੈ, ਜੇ ਉਹ ਤੋਂ ਮੇਰੇ ਨਾਲ ਗੱਲ ਕਰਦੇ ਮੈਂ ਗੱਲ ਕਰ ਵੀ ਲੈਂਦਾ ਕਿ ਆਹੋ ਭਾਅ ਜੀ ਮੇਰੇ ਪੱਠੇ ਪਾਉਂਦਾ ਗਿਆ ਇੱਥੋਂ 10 ਦਿਨ ਪਹਿਲਾਂ ਚਲੇ ਗਿਆ, ਅਤੇ ਪਾਉਂਦਾ ਰਿਹਾ ਪੱਠੇ ਮੇਰੇ। ਪਰ ਜਿਸ ਤਰ੍ਹਾਂ ਉਹਨੇ ਉਹ ਕਛਹਿਰਾ ਪਾਇਆ ਦਿਖਾ ਰਹੇ ਉਹਨੂੰ ਵੱਡਿਆ ਗਿਆ ਉਹ ਕਛਹਿਰਾ ਪਾਇਆ ਆ, ਕੀ ਉਹ ਕਛਹਿਰਾ ਪਾਉਂਦਾ ਸੀ? ਨਹੀਂ ਜੀ, ਉਹ ਕੱਛੇ ਪਾਉਂਦਾ, ਕੱਛੇ ਦਾ ਟੀ-ਸ਼ਰਟ ਹੈ, ਕਛਹਿਰਾ ਨਹੀਂ ਪਾਉਂਦਾ। ਪਰ ਇਹ ਕਛਹਿਰਾ ਕਿਸ ਤਰ੍ਹਾਂ ਵੇਖਣ ਨੂੰ ਮਿਲ ਰਿਹਾ? ਉਹ ਰੱਬ ਜਾਣਦਾ ਕਿ ਸ਼ੰਭੂ ਬਾਰਡਰ ਤੋਂ ਉਹਨੂੰ ਕਛਹਿਰਾ ਕਿੱਦਾਂ ਮਿਲਿਆ ਜਾਂ ਕਿਸ ਤਰ੍ਹਾਂ, ਇਹ ਨਹੀਂ ਨਾ ਨਹੀਂ ਪਤਾ ਹੋਣਾ, ਉਹਦੇ ਸ਼ੰਭੂ ਬਾਰਡਰ 'ਤੇ ਕਛਹਿਰਾ ਜਿਹੜੀ ਉਹਦੀ ਫੋਟੋ ਆਈ ਉਹ 'ਚ ਹੀ ਆਇਆ ਕਛਹਿਰਾ, ਅਤੇ ਬਾਕੀ ਇਹੋ ਜਿਹੀ ਇੱਥੇ ਕੋਈ ਨਹੀਂ ਉਹ ਕਛਹਿਰਾ ਪਾਵੇ, ਉਹਨੇ ਕੱਛੇ ਦੋ ਰੱਖੇ ਹੁੰਦੇ, ਇੱਕ ਧੋ ਲੈਂਦਾ ਇੱਕ ਪਾ ਲੈਂਦਾ, ਇਹੋ ਜਿਹੀ ਕੋਈ ਨਹੀਂ। ਨਸ਼ੇ ਦਾ ਦੱਸਿਆ ਜਾਂਦਾ ਕਿ ਨਸ਼ੇ ਦਾ ਬੜਾ ਆਦੀ ਸੀ, ਕਿੰਨਾ ਨਸ਼ਾ ਕਰਦਾ ਸੀ? ਨਸ਼ਾ ਸ਼ਰਾਬ ਸ਼ੁਰੂ ਵੀ ਦਾ ਹੈਗਾ ਸੀ, ਬੀੜਾ ਵੀ ਲਾਈ ਲਈ ਜਾਂਦਾ ਸੀ, ਸ਼ਰਾਬ ਵੀ ਇੱਦਾਂ ਪੀ ਲੈਣੀ ਜਿੱਥੋਂ ਮਿਲ ਜਾਣੀ ਉੱਥੋਂ ਪੀ ਪਾ ਲੈਣੀ ਉਹਨੇ, ਜੇ ਪੈਸਾ ਦੀ ਮੁੱਲ ਪੀਣੀ ਮੈਂ ਪੈਸੇ ਦੇ ਦਿੰਦਾ ਨਾ, ਚੀਮੀ ਜਾ ਕੇ ਪੀ ਲੈਂਦਾ ਹੁੰਦਾ। ਪਰ ਤੁਸੀਂ ਸਿੰਘੂ ਬਾਰਡਰ ਗਏ ਸੀ ਜਾਂ ਇਹਨਾਂ ਇਕੱਠੇ ਗਏ ਹੋ ਤਾਂ ਤੁਸੀਂ ਆਏ ਜਾਂ ਉਹ? ਨਹੀਂ ਜੀ, ਮੈਂ ਸ਼ੰਭੂ ਬਾਰਡਰ ਅੱਜ ਤੱਕ ਨਹੀਂ ਗਿਆ। ਹਾਂਜੀ, ਮੇਰੇ ਫਾਦਰ ਦੀ ਸੋ 2 ਵਾਰਾਂ ਹੋਏ ਮੈਂ ਨਹੀਂ ਗਿਆ, ਮੈਂ ਸ਼ੰਭੂ ਬਾਰਡਰ 'ਤੇ ਕੀ ਜਾਣਾ, ਮੇਰੇ ਡੰਗਰ ਸੀ ਅਤੇ ਇੱਕ ਵਾਈ ਵੀ ਦਾ ਕੰਮ ਹੀ, ਮੇਰੇ ਤੋਂ ਸ਼ੰਭੂ ਬਾਰਡਰ ਨਹੀਂ ਜਾ ਗਿਆ।
ਇਹ ਕੋਈ ਲੱਗ ਰਿਹਾ ਹੁਣ ਤੁਹਾਨੂੰ ਕੋਈ ਖਤਰਾ ਹੈਗਾ ਵਾ ਜਿਸ ਤਰ੍ਹਾਂ ਕਿ ਉਹਦੇ ਨਾਲ ਇਸ ਤਰ੍ਹਾਂ ਹੋਇਆ ਤਾਂ ਤੁਸੀਂ ਤੁਹਾਡਾ ਨੰਬਰ ਤੇ ਨਾਮ ਲਿਆ ਗਿਆ? ਹਾਂਜੀ ਹਾਂਜੀ ਹੋ ਸਕਦਾ ਖਤਰਾ ਹੁਣ ਜਿਸ ਤਰ੍ਹਾਂ ਇਹ ਵਾਇਰਲ ਹੋ ਰਿਹਾ ਨੰਬਰ ਮੇਰਾ ਸਿੱਧਾ ਹੀ ਆਉਂਦਾ ਲੋਕਾਂ ਨੇ ਤੇ ਇਹੋ ਕਹਿਣਾ ਕਿ ਇਹੋ ਬੰਦਾ ਪਰ ਮੈਂ ਇਹੋ ਜਿਹਾ ਕੋਈ ਨਹੀਂ ਗਾ ਮੇਰਾ ਤੇ ਸਾਰਿਆਂ ਜੱਥੇ ਬੰਦਿਆਂ ਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਮੇਰਾ ਕੋਈ ਤਲਕ ਨਹੀਂ ਇਹ ਹੈ ਕਿ ਆਪਣਾ ਇਹ ਪੱਠੇ ਪਾਉਂਦਾ ਸੀ 10 ਦਿਨ ਪਹਿਲਾਂ ਚਲੇ ਗਿਆ ਤੇ ਨਾ ਇਹਨੇ ਮੇਰਾ ਕੋਈ ਗੱਲ ਹੀ ਕੀਤੀ ਤੁਸੀਂ ਕੀ ਮੰਗ ਕਰਦੇ ਜੋ ਹੁਣ ਪ੍ਰਸ਼ਾਸਨ ਤੋਂ ਜਾਂ ਕਿਸ ਤੋਂ ਅਸੀਂ ਤਾਂ ਇਹ ਹੈ ਕਿ ਇਹਦੀ ਪੂਰੀ ਤਹਿ ਤੱਕ ਜਾਇਆ ਜਾਵੇ ਇਹਦਾ ਪੂਰਾ ਖਲਾਸ ਕਿਆ ਕੀਤਾ ਜਾਵੇ ਕਿ ਇਹਨੂੰ ਕਿਹੜੇ ਬੰਦੇ ਨੇ ਖੜਿਆ ਕੀ ਘਟਨਾ ਆਈ ਸਾਰਾ ਇਹਦਾ ਪਤਾ ਲੱਗੇ ਹਾਂਜੀ ਇਹ ਸੋ ਉਹਨਾਂ ਦੀ ਪਤਨੀ ਵੀ ਗਈ ਉਹਨਾਂ ਨਾਲ ਵੀ ਗੱਲ ਕਰਨਾ ਚਾਹੇ ਕੀ ਨਾ ਜੀ ਤੁਹਾਡਾ ਪ੍ਰਭਜੀਤ ਕੌਰ ਇਹ ਪ੍ਰਭਜੀਤ ਜੀ ਤੁਹਾਡੇ ਪ੍ਰਗਟ ਸਿੰਘ ਤੁਹਾਡੇ ਪਤੀ ਦਾ ਨਾਮ ਸਿੰਘੂ ਬਾਰਡਰ ਦੇ ਉੱਪਰ ਜਦੋਂ ਅੱਜ ਵੀਡੀਓ ਵਾਇਰਲ ਹੋ ਰਹੀ ਆ ਉਹ ਨਾਮ ਤੇ ਨੰਬਰ ਲੈ ਰਿਹਾ ਵਾ ਕਿ ਕਿੰਨਾ ਚਿਰ ਤੁਹਾਡੇ ਘਰ ਕੰਮ ਕੀਤਾ ਤੇ ਕਦੋਂ ਦਾ ਇੱਥੋਂ ਹਟਿਆ ਹਾਂਜੀ 4-5 ਮਹੀਨੇ ਹੋ ਗਏ ਸਾਡੇ ਘਰ ਕੰਮ ਕਰਦੇ ਨੂੰ ਤੇ 10-12 ਦਿਨ ਹੋ ਗਏ ਤੇ ਆਉਂਦਾ ਨਹੀਂ ਸੀ ਆਉਂਦਾ ਵੀ ਮੈਂ ਮੰਡੀ 'ਚ ਕੰਮ ਕਰਨਾ ਹੁਣ ਤੇ ਇਸ ਕਰਕੇ ਵੀ ਨਹੀਂ ਆਉਂਦਾ ਹੁਣ ਤੇ ਸਾਡੇ ਕੋਲ ਜਿੱਦਣ ਗਿਆ ਕੋਈ ਪੈਸਾ ਨਹੀਂ ਲਿਆ ਕੋਈ ਉਹਨੂੰ ਇੱਥੇ ਬੰਦਾ ਨਹੀਂ ਵਾਫਰ ਮਿਲਣ ਆਉਂਦਾ ਸਿਰਫ ਆਪਦੀ ਭੈਣ ਨਾਲ ਹੀ ਗੱਲ ਕਰਦਾ ਸੀ ਫੋਨ ਤੇ ਭੈਣ ਇੱਥੇ ਗੱਲ ਕਰਦੀ ਸੀ ਜਦੋਂ ਕੋਈ ਕੰਮ ਹੁੰਦਾ ਸੀ ਵੀ ਮੈਂ ਅੱਜ ਫਲਾਣੇ ਥਾਂ ਚੱਲੀ ਹਾਂ ਵੀ ਰੀਟਿਆ ਫਲਾਣੇ ਥਾਂ ਚਾਬੀ ਪਈ ਜੇ ਆ ਕੇ ਲੈ ਜੀ ਜਾਂ ਕਿਸ ਤਰ੍ਹਾਂ ਵੀ ਇਸ ਤਰ੍ਹਾਂ ਕਰਕੇ ਹੋਰ ਕੋਈ ਨਹੀਂ ਇਹਨੂੰ ਕਦੀ ਮਿਲਣਾ ਆ ਸਵੇਰੇ ਆਉਂਦਾ ਹੀ ਸ਼ਾਮ ਨੂੰ ਚਲੇ ਜਾਂਦਾ ਹੈ ਕੋਈ ਨਸ਼ਾ ਕਿੰਨਾ ਕੋਈ ਕਰਦਾ ਨਸ਼ੇ ਦਾ ਬੜਾ ਜਿੱਥੋਂ ਵੀ ਮਿਲ ਗਿਆ ਚਲੋ ਮੁਫਤ ਦਾ ਵੇਖ ਕੇ ਅਮਲੀ ਬੰਦੇ ਨੂੰ ਤੁਹਾਨੂੰ ਪਤਾ ਹੀ ਆ ਜਿਵੇਂ ਕਿਸੇ ਨੇ ਸ਼ਰਾਬ ਪਿਆ ਹੱਥੀ ਜੇ ਕੋਈ ਬੀੜਾ ਲਾਉਂਦਾ ਕਿਸੇ ਨੇ ਬੀੜਾ ਤਾਂ ਤੂੰ ਲਾ ਲਾ ਇਹੋ ਕੁਛ ਪਰ ਤੁਸੀਂ ਅਮਲੀ ਬੰਦੇ ਨੂੰ ਫਿਰ ਕਿਉਂ ਰੱਖਿਆ ਘਰ ਤੁਹਾਨੂੰ ਚਾਹੀਦਾ ਨਹੀਂ ਕਿ ਅਮਲੀ ਆ ਕਿਤੇ ਕੁਛ ਵੀ ਕਹਿ ਵੀ ਦਈਦਾ ਸੀ ਕਈ ਆ ਤਾਂ ਪਰ ਆਖ ਦਿੰਦਾ ਹੁੰਦੇ ਨਹੀਂ ਭੈਣ ਤੁਹਾਡੇ ਘਰ ਦੀ ਨਾਲ ਦੀ ਮੈਨੂੰ ਰੋਟੀ ਨਹੀਂ ਕਿਤੇ ਮਿਲਦੀ ਮੈਂ ਇੱਥੇ ਬੜਾ ਸੋਹਣਾ ਹਾਂ ਮੈਂ ਬੜਾ ਵਧੀਆ ਹੈ ਇਤਰਾ ਕਰਕੇ ਡਹਿ ਪੈਣਾ ਗੱਲਾਂ ਬਾਤਾਂ ਮਾਰਨਾ ਨਹੀਂ ਵੀ ਰੱਬ ਦਾ ਕੀ ਆਖ ਦੇਣਾ ਚੱਲ ਕੋਈ ਨਹੀਂ ਆ ਤੇ ਜਦੋਂ ਦਾ ਹੁਣ ਨਾਮ ਲਿਆ ਵਾ ਤੁਹਾਡੇ ਪਤੀ ਦਾ ਨਾਮ ਤੇ ਨੰਬਰ ਲੈ ਰਿਹਾ ਵਾ ਹੁਣ ਤੁਹਾਨੂੰ ਕੀ ਲੱਗ ਰਿਹਾ ਤੁਹਾਨੂੰ ਕੀ ਦਹਿਸ਼ਤ ਦਾ ਮਾਹੌਲ ਹੈ ਮਾਹੌਲ ਤੇ ਫਿਰ ਤੁਹਾਨੂੰ ਦਿਸਣ ਹੀ ਨਹੀਂ ਹੁਣ ਸਾਹਮਣੇ ਜੋ ਮਰਜ਼ੀ ਵੀ ਹੋ ਸਕਦਾ ਤੇ ਬਾਹਰ ਇਹ ਗੱਲ ਆ ਵੀ ਅਸੀਂ ਤੇ ਆਨੇ ਵੀ ਮੇਰਾ ਪਤੀ ਤੇ ਨਿਰਦੋਸ਼ ਆ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਐਤਵਾਰ ਦੇ ਐਤਵਾਰ ਬਾਬੇ ਚੱਲਣ ਇੱਥੇ ਜਾਈਦਾ ਹੋਰ ਵੀ ਜਿੱਥੇ ਜਿੱਥੇ ਗੁਰੂ ਧਰਮ ਸਾਰਿਆਂ ਨੂੰ ਅਸੀਂ ਵਾਧੂ ਮੰਨਦੇ ਤੁਸੀਂ ਮੰਨਦੇ ਹੋ ਕਿ ਇਸ ਦੀ ਜਿਹੜਾ ਵਾ ਕਿ ਨਿਸ਼ਪੱਖ ਜਾਂਚ ਹੋਣੀ ਚਾਹੀਦੀ ਹੈ ਹਾਂਜੀ ਹਾਂਜੀ ਪੂਰੀ ਇਹਦੀ ਤਹਿ ਤੱਕ ਜਾਣਾ ਚਾਹੀਦਾ ਵੀ ਇਹਨੂੰ ਕਿੰਨੇ ਇਕੱਲਿਆ ਕਿੰਨੇ ਇਹਨੂੰ ਪਹੁੰਚਾਇਆ ਉੱਥੇ ਤੱਕ ਵੀ ਸਾਡੇ ਕੋਲ ਤੇ ਕੋਈ ਪੈਸਾ ਨਹੀਂ ਲੈ ਕੇ ਗਿਆ ਜਿੱਦਣ ਇੱਥੋਂ ਗਿਆ ਸੋ ਪਿੰਡ ਵਾਲੇ ਵੀ ਗਏ ਉਹਨਾਂ ਤੋਂ ਵੀ ਜਾਣਨਾ ਚਾਹਾਂਗੇ ਕਿਉਂਕਿ ਪਿੰਡ ਦੇ ਜਿਹੜੇ ਖਾਸ ਇੱਥੇ ਰਹਿੰਦੇ ਨੇ ਪਿੰਡ ਵਾਸੀ ਨੇ ਔਰ ਤੁਸੀਂ ਸਾਰੇ ਵੀ ਤਸਵੀਰਾਂ ਜ਼ਰੀਏ ਦੇਖ ਸਕਦੇ ਹੋ ਕਿ ਸਾਰਾ ਪਿੰਡ ਹੀ ਜਿਹੜਾ ਵਾ ਪ੍ਰਗਟ ਸਿੰਘ ਦੇ ਘਰ ਜਿਹੜਾ ਪਹੁੰਚਿਆ ਹੋਇਆ ਹੈ ਔਰ ਇਹੋ ਹੀ ਚੀਜ਼ ਹੈ ਕਿ ਨਿਸ਼ਪੱਖ ਜਾਂਚ ਦੀ ਜਿਹੜੀ ਗੱਲ ਵਾ ਉਹ ਕੀਤੀ ਜਾ ਰਹੀ ਹੈ ਇਹ ਸਾਬਕਾ ਸਰਪੰਚ ਨੇ ਅਸੀਂ ਉਹਨਾਂ ਨੇ ਵੀ ਗੱਲ ਕਰਨਾ ਹੈ ਇਹ ਸਿਰਫ ਜਿਸ ਤਰ੍ਹਾਂ ਪ੍ਰਗਟ ਸਿੰਘ ਦੇ ਘਰ ਕੰਮ ਕਰਦਾ ਸੀ ਅਤੇ ਕਿਸ ਤਰ੍ਹਾਂ ਦਾ ਵੀ ਹਰ ਪ੍ਰਗਟ ਸਿੰਘ ਦਾ ਪਿੰਡ ਦੇ ਵਿੱਚ ਠੀਕ ਠਾਕ ਹੈਗਾ ਜੀ ਪ੍ਰਗਟ ਸਿੰਘ ਦੀ ਅੱਜ ਤੱਕ ਕਦੀ ਕੋਈ ਮਾੜੀ ਗੱਲ ਨਹੀਂ ਗੀ ਕੋਈ ਕ੍ਰਾਈਮ ਵਾਲੀ ਗੱਲ ਨਹੀਂ ਹੈਗੀ ਬਿਲਕੁਲ ਸਹੀ ਚੱਲ ਰਿਹਾ ਪਿੰਡ ਦੇ ਵਿੱਚ ਹਾਂਜੀ ਪਰ ਜਿਹੜਾ ਉਹ ਲਖਬੀਰ ਸਿੰਘ ਸੀ ਇਹਨਾਂ ਘਰ ਕੰਮ ਕਰਦਾ ਸੀ ਤੁਹਾਨੂੰ ਪਤਾ ਸੀ ਹਾਂਜੀ ਹਾਂਜੀ ਉਹ ਰੋਜ਼ ਇੱਥੇ ਫਿਰਦਾ ਰਹਿੰਦਾ ਸੀ ਅਤੇ ਕੰਮ ਕਰਦਾ ਇੱਥੇ ਮਤਲਬ 3-4 ਮਹੀਨੇ ਹੋ ਗਏ ਇੱਥੇ ਕੰਮ ਕਰਦੇ ਨੂੰ ਉਹਨੂੰ ਅਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਨਾ ਕੋਈ ਨੂੰ ਕੋਈ ਬੰਦਾ ਹੀ ਮਿਲਣ ਇੱਥੇ ਆਇਆ ਸੀ ਚਲੋ ਕੰਮ ਧੰਦਾ ਕਰਕੇ ਆਪਣੇ ਜੋ ਪੈਸੇ ਪੂਸੇ ਥੋੜ੍ਹੇ ਬਹੁਤੇ ਲੈ ਕੇ ਅਤੇ ਰੋਟੀ ਪਾਣੀ ਇਹਨਾਂ ਤੋਂ ਖਾਂਦਾ ਸੀ ਜਾਂ ਨਸ਼ਾ ਨੁਸ਼ਾ ਕਰ ਲੈਂਦਾ ਸੀ ਬਸ ਇੰਨਾ ਹੀ ਹੁਣ ਇਹ ਤਾਂ ਪਤਾ ਨਹੀਂ ਕਿਹੜਾ ਉਹਨੂੰ ਉੱਧਰ ਲੈ ਗਿਆ ਕਿਤਰਾਂ ਗਿਆ ਕਿਤਰਾਂ ਨਹੀਂ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਆ ਵੀ ਇਹਨੂੰ ਉੱਥੇ ਲੈ ਕੇ ਕੌਣ ਗਿਆ ਇਹਨੂੰ ਇੰਨਾ ਵੜ ਵੜ ਕੇ ਮਾਰਿਆ ਕਿਉਂ ਗਿਆ ਇਹ ਬਿਲਕੁਲ ਜਿਹੜਾ ਇਹਦੀ ਜਾਂਚ ਹੋਣੀ ਚਾਹੀਦੀ ਆ ਅਤੇ ਇਹ ਜਿਹੜੀ ਇਹ ਹਾਂਜੀ ਇਹ ਸੱਚ ਸਾਹਮਣੇ ਆਉਣਾ ਚਾਹੀਦਾ ਪਰ ਜਿੱਦਾਂ ਵੇਖਣਾ ਕਿ ਲਖਬੀਰ ਸਿੰਘ ਨੇ ਕਸ਼ਹਿਰਾ ਪਾਇਆ ਹੋਇਆ ਸੀ ਕਹਿੰਦੇ ਸੀ ਇਹਨੇ ਬਾਣਾ ਪਾਇਆ ਸੀ ਤਾਂ ਉਹਨੂੰ ਉਸ ਵਕਤ ਜਿਹੜਾ ਵਾ ਇਹ ਬੇਦਬੀ ਕਰਦੇ ਸਾਰ ਫੜੇਗਾ ਕਿ ਲਖਬੀਰ ਸਿੰਘ ਗੁਰੂ ਸਾਹਿਬ ਦੀ ਬੇਦਬੀ ਕਰ ਸਕਦਾ ਸੀ ਇਹਦੇ 'ਚ ਕੁਛ ਕਿਹਾ ਨਹੀਂ ਜਾ ਸਕਦਾ ਮਤਲਬ ਇਸੇ ਕਰਕੇ ਕਹਿੰਦੇ ਵੀ ਜਾਂਚ ਕਰੋ ਇਹਦੀ ਹਾਂ ਇਹ 'ਚ ਕਈ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਜਿਵੇਂ ਨਜਾਇਜ਼ ਦੱਸੋ ਜਿਹੜਾ ਬੰਦਾ ਮਾਰਨਾ ਜਾਂ ਵੱਢਣਾ ਚਲੋ ਹੋਰ ਵੀ ਕਈ ਅਦਾਲਤਾਂ ਬੈਠੀਆਂ ਨੇ ਉਹ ਵੀ ਕਰ ਸਕਦੀਆਂ ਇਹ ਕੰਮ ਭਾਵੇਂ ਫਾਂਸੀ ਦੇ ਦੇਣਗੇ ਇਹਨੂੰ ਇਹ ਬਹੁਤ ਗੱਲ ਮਾੜੀ ਮਾਨ ਵਾਲੀ ਗੱਲ ਮਾੜੀ ਆ ਜੇ ਬੇਦਬੀ ਹੋਈ ਉਹ ਵੀ ਗੱਲ ਮਾੜੀ ਹੈ ਜਿਹੜਾ ਉਹਨੂੰ ਮਾਰਿਆ ਗਿਆ ਵਾ ਇਹ ਬਿਲਕੁਲ ਗਲਤ ਹੋਇਆ ਇਸ ਤਰ੍ਹਾਂ ਨਹੀਂ ਮਾਰਨਾ ਚਾਹੀਦਾ ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ ਸੀ ਹਾਂ ਬਸ ਬਸ ਕਾਨੂੰਨ ਕਾਹਦੇ ਵਾਸਤੇ ਬਣੇ ਆ ਇਹ ਵੀ ਗੱਲ ਹੈਗੀ ਆ ਕਾਨੂੰਨ ਜਿਹੜੇ ਉਹ ਕਾਹਦੇ ਵਾਸਤੇ ਦੱਸੋ ਬਣੇ ਇਸੇ ਕਰਕੇ ਤਾਂ ਕਾਨੂੰਨ ਬਣਾਏ ਗਏ ਹੁਣ ਜਿਸ ਤਰ੍ਹਾਂ ਕਿ ਪ੍ਰਗਟ ਸਿੰਘ ਦਾ ਨਾਮ ਲਿਆ ਤੁਹਾਨੂੰ ਲੱਗ ਰਿਹਾ ਕਿ ਕੋਈ ਇਸ ਤਰ੍ਹਾਂ ਇਹਦੇ ਵੱਲ ਵੀ ਕੋਈ ਗੜਬੜ ਹੋ ਸਕਦੀ ਆ ਨਹੀਂ ਇਹ ਪ੍ਰਗਟ ਸਿੰਘ ਦੇ ਆਪਣਾ ਵੇਖ ਲਓ ਇਹਦੇ ਵਾਲਾ ਟਾਈਮ ਹੀ ਨਹੀਂ ਇੰਨਾ ਹੈਗਾ ਇਹਦੇ 20-25 ਮੱਝਾਂ ਬੱਝੀਆਂ ਨੇ ਬਾਹਰ ਵਾਹੀ ਕਰਨ ਦਾ ਇਹਦੇ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਹੈਗਾ ਵੀ ਇਹ ਕਿਸੇ ਦੇ ਮਗਰੇ ਮੈਂ ਤੁਰਿਆ ਫਿਰੇ ਵਾਰਾ ਹੀ ਚਲੋ ਜੇ ਉਹ ਕੰਮ ਕਰਦਾ ਮੰਡੀ ਦਾ ਕਰਕੇ ਭੱਜ ਗਿਆ ਮੈਂ ਮੰਡੀ ਜਾਣਾ ਤਿੰਨ ਆਖਿਆ ਚੱਲ ਚੱਲ ਜਾਣਾ ਉਹਦੇ ਇਹ ਤਾਂ ਆਪਣਾ ਕੰਮ ਹੀ ਕਰ ਸਕਦਾ ਹੋਰ ਕੁਛ ਨਹੀਂ ਕਰ ਸਕਦਾ ਇਹ 50 ਰੁਪਏ ਦੇ ਵਿੱਚ ਸਿੰਘੂ ਬਾਰਡਰ ਪਹੁੰਚਿਆ ਜਾ ਸਕਦਾ 50 ਰੁਪਏ ਦੇ ਇੱਥੇ ਲਾਗੇ ਬੰਨੇ
ਸੋ ਇਹ ਸਨ ਜਿਹੜੇ ਕਿ ਪ੍ਰਗਟ ਸਿੰਘ ਦੇ ਪਿੰਡ ਦੇ ਰਹਿਣ ਵਾਲੇ ਹਵੇਲੀਆਂ ਦੇ ਨੇ ਔਰ ਜਿਹੜੀ ਕਿ ਸਿੱਟ ਰਿਪੋਰਟ ਬਿਠਾਈ ਗਈ ਹੈ ਅਤੇ ਅੱਜ ਜਿਹੜੀ ਵੀਡੀਓ ਵਾਇਰਲ ਹੋਈ ਉਹਦੇ ਵਿੱਚ ਨਾਮ ਲਿਆ ਗਿਆ ਹੈ ਤਾਂ ਪ੍ਰਗਟ ਸਿੰਘ ਦਾ ਔਰ ਮੋਬਾਈਲ ਨੰਬਰ ਵੀ ਦੱਸਿਆ ਗਿਆ ਹੈ ਪ੍ਰਗਟ ਸਿੰਘ ਦਾ ਅਤੇ ਇਸਦੇ ਨਾਲ ਨਾਲ ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਮੈਨੂੰ ਵੀ ਖਤਰਾ ਹੈ ਕਿਤੇ ਕੋਈ ਵੀ ਅਨਸੁਭਾਵੀ ਘਟਨਾ ਨਾ ਵਾਪਰੇ ਕਿਉਂਕਿ ਵੇਖਣ ਨੂੰ ਮਿਲਿਆ ਹੈ ਕਿ ਲਖਵੀਰ ਸਿੰਘ ਜਿਹੜਾ ਸੀ ਕਿ ਲਖਵੀਰ ਸਿੰਘ ਨੂੰ ਉਹਦੇ ਹੱਥ ਵੱਡੇ ਸੀ ਪੈਰ ਵੱਡੇ ਸੀ ਔਰ ਉਹਨੂੰ ਸਿੰਘੂ ਬਾਰਡਰ ਉੱਪਰ ਟੰਗ ਦਿੱਤਾ ਗਿਆ ਅਤੇ ਇਸ ਦੀ ਉਹ ਜਾਂਚ ਚਾਹੁੰਦੇ ਨੇ ਕਿ ਪੂਰੀ ਤਰ੍ਹਾਂ ਜਾਂਚ ਹੋਵੇ ਕਿ ਆਖਿਰਕਾਰ ਲਖਬੀਰ ਸਿੰਘ ਇਹ ਸਿੰਘੂ ਬਾਰਡਰ ਉੱਪਰ ਕਿਸ ਤਰ੍ਹਾਂ ਪਹੁੰਚ ਗਿਆ ਕਿਉਂਕਿ ਨਸ਼ਾ ਪਤਾ ਕਰਦਾ ਸੀ ਔਰ 50 ਰੁਪਈਏ ਬੋਝ 'ਚ ਹੈਗੇ ਸੀ ਤਾਂ ਪਰ ਲਖਬੀਰ ਸਿੰਘ ਨੂੰ ਆਖਿਰਕਾਰ ਉਹ ਕਿਸ ਤਰ੍ਹਾਂ ਪਹੁੰਚ ਗਿਆ ਸਿੰਘੂ ਬਾਰਡਰ ਦੇ ਉੱਪਰ ਇਸ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਸੋ ਪ੍ਰਗਟ ਸਿੰਘ ਦੇ ਘਰ ਪਹੁੰਚੇ ਹਾਂ ਉਸਦੇ ਪਰਿਵਾਰ ਹੈ ਪਿੰਡ ਵਾਲੇ ਵੀ ਹਨ ਤੁਸੀਂ ਵੇਖ ਸਕਦੇ ਜੋ ਕਿ ਸਾਰੇ ਹੀ ਇੱਥੇ ਇਕੱਠੇ ਹੋਏ ਨੇ ਅਤੇ ਔਰ ਮੰਗ ਇਹੋ ਹੀ ਹੈ ਕਿ ਸਿੱਟ ਰਿਪੋਰਟ ਪੂਰੀ ਤਰ੍ਹਾਂ ਜਾਂਚ ਕਰੇ ਔਰ ਸੱਚ ਸਾਹਮਣੇ ਲੈ ਕੇ ਆਵੇ ਵਿਜੇ ਕੁਮਾਰ ਜਗਬਾਣੀ ਟੀਵੀ ਪਿੰਡ ਹਵੇਲੀਆਂ ਤਰਨ ਤਾਰਨ ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਨਾਲ ਜੁੜੇ ਰਹਿਣ ਲਈ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਦੀ ਨਾਲ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ ਧੰਨਵਾਦ